कई बारी झूठ इन्ने जोर ना फैलाया जाता है, इन्ने जोर ना बोलिया जाता है, बार बार बोलिया जाता है, बहुते भोले भाले लोग बेचारे उन्हें सच समझ लग जाते हैं। जिन्हां नूं दरवेश सियासतदान के तौर पर याद किया जाता है, उन्होंने उत्ते एडा वड्डा झूठा दोष लाना बहुत ही नीवी पद्धर की सियासत सी। सो जस्टिस रणजीत सिंह की रिपोर्ट भी आ गई, सारा जोर लाने के बावजूद भी एक अक्षर भी वो लिख नहीं सके कि ये अकाली दल का कोई दोष है या सरदार प्रकाश सिंह बादल या सरदार सुखबीर सिंह बादल का दोष है। इन सारिया गल्लां हो जाने के बावजूद बहुत सारा पानी पुला हेठ दी लंघ गया, फिर भी एक अक्षर भी सरदार प्रकाश सिंह जी बादल के खिलाफ, सरदार सुखबीर सिंह बादल के खिलाफ, किसी अकाली दल के वर्कर के खिलाफ लभ नहीं सकिया या लिख नहीं सके, क्योंकि झूठ लिखना बहुत औखा होता है। केजरीवाल जी भी इस काम से लगे, भगवंत मान जी भी इस काम से लगे, कैप्टन अमरिंदर सिंह जी भी इस काम से लगे, चन्नी जी भी इस काम से लगे, चार मुख्यमंत्री लगे रहे, तो फिर भी जित तो सच्चाई की कोई अणख नहीं। जे उन्हां लोकां च भोरा भी कोई अणख हैगी है, भोरा भी शर्म हजा हैगी है, भोरा भी गुरुपति कोई उन्होंने मन के आदर सत्कार हैगा, तो उन्होंने बिना देरी तो गुरु ग्रंथ साहब जी महाराज तो माफ़ी मंगनी चाहिए है। अज अकाली दल का हर वर्कर सुरखरू होया, अज हरेक वर्कर सुकून महसूस कर रहा है कि जी सच्चाई की खीर जित हो गई है, जो साढ़े तूंत लाइया सन। कूड़न खट्टे नानका ओड़क सच रही, परमात्मा के घर देर आ देर नहीं, अखीर जित सच्चाई की होंगी है जिड़ी कि समय के नाल होई है। अकाली दल की सरकार सी 2015 की गल है कि पिंड बुरज जवाहर सिंह वाले तो गुरु ग्रंथ साहब जी महाराज का सरूप जिहड़ा चोरी हो गया, जिदे थोड़े जे चिर तो बाद अंग बरगाड़ी पिंड दियां गलियां दे विच खिलारे गए, उस तो बाद बड़ा रौला रप्पा पिया, धरने लगे, मुजाहरे होए, जानी माली नुकसान भी होए, तो सारियां जिहड़ियां पंथ विरोधी शक्तियां सन उस वेले दी अपोजिशन पार्टी दे विच कांग्रेस पार्टी, उस वेले दी अपोजिशन छोटी मोटी आम आदमी पार्टी ते होर जिहड़ियां पंथक विरोधी शक्तियां सन, वह सारियां ने कठिया होके शोर मचाउणा शुरू कर दिता कि इहदे गुरु ग्रंथ साहब जी महाराज की बेअदबी दे विच श्रोमणी अकाली दल का, श्रोमणी अकाली दल की सरकार का, श्रोमणी अकाली दल के प्रधान का, श्रोमणी अकाली दल के मुख्यमंत्री सरदार प्रकाश सिंह बादल का हत्थ है। कई बारी झूठ इन्ने जोर ना फैलाया जाता है, इन्ने जोर ना बोलिया जाता है, बार बार बोलिया जाता है, तो बहुते भोले भाले लोग बेचारे उन्हें सच समझ लग जाते हैं। यही गल इस समय दे विच हुई, जिस सरदार प्रकाश सिंह जी बादल ने ना कदे कौम की सेवा लई कोई कसर छड्डी, ना सूबे की सेवा लई कोई कसर छड्डी, हर वर्ग नूं उन्होंने मान सत्कार दिता, हर वर्ग दे लई उन्होंने सहूलतां पैदा कीतियां, ते सारे धर्मां दा मान सत्कार कीता। उहे जे नेक इंसान उत्ते जिन्हां नूं दरवेश सियासतदान दे तौर ते याद कीता जांदा है, उन्हां दे उत्ते एडा वड्डा झूठा दोष लाउणा बहुत ही नीवी पद्धर दी सियासत सी। पर सियासत दे विच लोग कित्थों तक चले जांदे ने, इह गल सारी गुरु ग्रंथ साहिब जी महाराज दी बेअदबी दे नाल संबंध दे विच जिहड़ा लम्मा समां बीतिया, अकाली दल दी सरकार दी पूरी कोशिश सी कि जिहड़े असल दोषी है उन्हां नूं फड़िया जावे, पर क्योंकि पंथ विरोधी शक्तियां सारियां इकट्ठियां हो गईयां सन, बड़ा वड्डे पैमाने ते झूठ बोलिया गया सी कि अकाली दल की सरकार ने असल मुरजमां नूं लभणा नहीं, इस करके इनकुआरी CBI नूं दवा दित्ती गई। जदों इनकुआरी CBI कोले चली गई तो फिर अकाली दल की सरकार उहदे च कोई दखल नहीं सी दे सकदी। बहुत वड्डा प्रचार होया, इलैक्शन आई, अकाली दल नूं उस इलैक्शन दे विच इसे करके हार दा मूंह वेखना पिया। उस तो बाद कांग्रेस पार्टी की सरकार आई कैप्टन अमरिंदर सिंह जी की अगवाई के थले, बड़े शोर के नाल यह फैसला होया सी, वोटां तों पहलां भी ते वोटां तों बाद भी, कि असल दोषी बड़ी छेती लोगों के सामने ले आते जाएंगे, कोई कहिंदा सी महीने च लिया देंगे, कोई कहिंदा दो महीने च लिया देंगे, कोई कहिंदा 6 महीने च लिया देंगे। बड़ियां इनकुआरियां होईयां, अकाली दल ने भी इनकुआरियां कराईयां सी, पर फिर इन्होंने बड़ियां इनकुआरियां कराईयां उन्हां बंदियां तों कराईयां जिहड़े बादल फैमिली के टिड्डो विरोधी सन, जिवें जस्टिस रणजीत सिंह सी, कुंवर विजय प्रताप सिंह सी, उन्होंने इनकुआरियां कीतियां। पर क्योंकि अकाली दल नूं परमात्मा ते भरोसा सी, अकाली दल नूं अपनी सच्चाई ते भरोसा सी कि कोई इनकुआरी कर ले कोई फर्क नहीं पैंदा, सच सच है, झूठ झूठ है।
ਸੋ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਵੀ ਆ ਗਈ ਸਾਰਾ ਜ਼ੋਰ ਲਾਉਣ ਦੇ ਬਾਵਜੂਦ ਵੀ ਇੱਕ ਅੱਖਰ ਵੀ ਉਹ ਲਿਖ ਨਹੀਂ ਸਕੇ ਕਿ ਇਹਦੇ ਵਿੱਚ ਅਕਾਲੀ ਦਲ ਦਾ ਕੋਈ ਦੋਸ਼ ਹੈ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦੋਸ਼ ਹੈ। ਕੁੰਵਰ ਵਿਜੇ ਪ੍ਰਤਾਪ ਨੇ ਬੜਾ ਜ਼ੋਰ ਲਾਇਆ, ਜਿਹੜੀ ਸਿੱਟ ਨੂੰ ਤਾਂ ਹਾਈਕੋਰਟ ਨੇ ਮੁੱਢੋਂ ਰੱਦ ਕਰ ਦਿੱਤਾ ਵੀ ਇਹ ਤਾਂ ਨਿਰੀਹ ਝੂਠੀ ਹੈ ਟੋਟਲ ਦੀ ਟੋਟਲ। ਚਲੋ ਰੌਲਾ ਪੈਂਦਾ ਗਿਆ, ਉਹ ਕੰਮ ਚੱਲਦਾ ਗਿਆ, ਇਨਕੁਆਇਰੀਆਂ ਹੁੰਦੀਆਂ ਗਈਆਂ, ਬੜਾ ਜ਼ੋਰ ਲੱਗਿਆ 5 ਸਾਲ। ਕਾਂਗਰਸ ਪਾਰਟੀ ਨੇ ਵੀ ਇਸੇ ਗੱਲ ਦੇ ਉੱਤੇ 5 ਸਾਲ ਟਪਾ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ, ਤੇ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਖਾਤਰ, ਹੋਰ ਕੋਈ ਗੱਲ ਨਹੀਂ ਸੀਗੀ। ਪਰ ਫਿਰ ਇੱਥੇ ਵੋਟਾਂ ਪਈਆਂ 2022 ਦੇ ਵਿੱਚ, ਫਿਰ ਆਮ ਆਦਮੀ ਪਾਰਟੀ ਨੇ ਉਹੀ ਸ਼ੋਰ ਸ਼ਰਾਬਾ, ਉਹੀ ਝੂਠ, ਉਹੀ ਸਾਰੀਆਂ ਗੱਲਾਂ ਕਿ ਜੀ ਸਾਨੂੰ ਮੌਕਾ ਦਿਓ, ਇੱਕ ਵਾਰੀ ਅਸੀਂ ਥੋੜੇ ਦਿਨਾਂ ਦੇ ਵਿੱਚ ਹੀ ਜਿਹੜੇ ਬੇਅਦਬੀ ਦੇ ਦੋਸ਼ੀ ਲੱਭ ਦਿਆਂਗੇ। ਚਲੋ ਲੋਕਾਂ ਨੇ ਫਤਵਾ ਦਿੱਤਾ, ਕਿਉਂਕਿ ਮਾਮਲਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸੀ, ਲੋਕਾਂ ਨੇ ਫਤਵਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦਿੱਤਾ। ਹੁਣ ਕੋਈ 3.5 ਮਹੀਨੇ ਹੋਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ, ਇਨਕੁਆਇਰੀਆਂ ਸਿੱਟਾਂ ਚੱਲਦੀਆਂ ਰਹੀਆਂ, ਪਹਿਲਾਂ ਵੀ ਸਿੱਟਾਂ ਬਣੀਆਂ, ਫਿਰ ਵੀ ਸਿੱਟਾਂ ਬਣੀਆਂ, ਤੇ ਹੁਣ ਫਿਰ ਸਿੱਟੇ ਉਹੀ ਸਿੱਟਾਂ ਚੱਲ ਰਹੀਆਂ ਸਨ। ਲਾਸਟ ਹੁਣ ਜਿਹੜੀ ਫਾਈਨਲ ਆਈ ਇਨਕੁਆਇਰੀ ਹੋ ਕੇ, ਜਿਹੜੀ ਲਾਸਟ ਸਾਰੀ ਇਨਕੁਆਇਰੀ ਪਹੁੰਚ ਗਈ ਹੈ ਹੁਣ ਹੋ ਕੇ, ਇਨਕੁਆਇਰੀ ਦੀ ਰਿਪੋਰਟ ਜਿਹੜੀ ਮੁੱਖ ਮੰਤਰੀ ਮਾਨਯੋਗ ਸ੍ਰੀ ਭਗਵੰਤ ਮਾਨ ਜੀ ਨੇ ਜਾਰੀ ਕਰਤੀ ਹੈ, ਉਹਦੇ ਵਿੱਚ ਬਿਲਕੁਲ ਸੱਚ ਜਿਹੜਾ ਨਿਕਲ ਕੇ ਸਾਹਮਣੇ ਆ ਗਿਆ। ਕਿਤੇ ਵੀ ਇੰਨੀਆਂ ਡੂੰਘੀਆਂ ਸਾਜ਼ਿਸ਼ਾਂ ਕਰਨ ਦੇ ਬਾਵਜੂਦ, ਇੰਨਾ ਜ਼ਿਆਦਾ ਜ਼ਹਿਰ ਉਗਲਣ ਦੇ ਬਾਵਜੂਦ, ਇੰਨੀਆਂ ਸਾਰੀਆਂ ਗੱਲਾਂ ਹੋ ਜਾਣ ਦੇ ਬਾਵਜੂਦ, ਬਹੁਤ ਸਾਰਾ ਪਾਣੀ ਪੁਲਾਂ ਹੇਠ ਦੀ ਲੰਘ ਗਿਆ, ਫਿਰ ਵੀ ਇੱਕ ਅੱਖਰ ਵੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ਼, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ਼, ਕਿਸੇ ਅਕਾਲੀ ਦਲ ਦੇ ਵਰਕਰ ਦੇ ਖਿਲਾਫ਼ ਲੱਭ ਨਹੀਂ ਸਕਿਆ ਜਾਂ ਲਿਖ ਨਹੀਂ ਸਕੇ, ਕਿਉਂਕਿ ਝੂਠ ਲਿਖਣਾ ਬਹੁਤ ਔਖਾ ਹੁੰਦਾ ਠੀਕ ਲੋਕਾਂ ਵਾਸਤੇ। ਪਰ ਇੰਨਾ ਲੰਬਾ ਸਮੇਂ ਤੋਂ ਬਾਅਦ ਇਹ ਰਿਪੋਰਟ ਆ ਗਈ ਕਿ ਕੋਈ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਕਿਸੇ ਵਰਕਰ ਦਾ, ਅਕਾਲੀ ਦਲ ਦੇ ਦਾ, ਅਕਾਲੀ ਦਲ ਦੇ ਕਿਸੇ ਲੀਡਰ ਦਾ, ਬਾਦਲ ਸਾਹਿਬ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਦੋਸ਼ ਨਹੀਂ ਹੈ। ਰਿਪੋਰਟ ਹੁਣ ਲੋਕਾਂ ਦੇ ਸਾਹਮਣੇ ਕੱਲ ਆ ਗਈ, ਪਰ ਹਲੇ ਵੀ ਤੁਸੀਂ ਵੇਖ ਲਿਓ ਕਈ ਐਸੇ ਲੋਕ ਨੇ ਜਿਨ੍ਹਾਂ ਨੇ ਹਲੇ ਵੀ ਇਸ ਨੂੰ ਮੰਨਣਾ ਨਹੀਂ, ਕਿ ਉਹਨਾਂ ਦਾ ਤਾਂ ਇੱਕੋ ਹੀ ਨਿਸ਼ਾਨਾ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਫੈਮਿਲੀ ਨੂੰ ਬਦਨਾਮ ਕਰਨਾ, ਤੇ ਪੰਥ ਵਿਰੋਧੀ ਸ਼ਕਤੀਆਂ ਨੇ ਜਿਹੜੀਆਂ ਹੈਗੀਆਂ ਨੇ ਉਹਨਾਂ ਵਿੱਚ ਸ਼ਾਮਲ ਹੋ ਕੇ ਆਪਣੇ ਨਿੱਜੀ ਫਾਇਦੇ ਲੈਣੇ, ਜਿਵੇਂ ਪਿੱਛੇ ਚੱਲਦਾ ਰਿਹਾ, ਕਦੇ ਕਿਤੇ ਧਰਨਾ ਲਾ ਲਿਆ, ਕਦੇ ਕਿਤੇ ਮੋਰਚਾ ਲਾ ਲਿਆ, ਆਪਣੀ ਦੁਕਾਨ ਚਲਾਈ, ਸੌਦਾ ਵੇਚਿਆ ਤੇ ਗਾਂਹ ਤੁਰਦੇ ਬਣ ਗਏ। ਉਹ ਲੋਕ ਹਲੇ ਵੀ ਹੈਗੇ ਨੇ, ਹਲੇ ਵੀ ਸ਼ਾਇਦ ਕਿੰਤੂ ਪਰੰਤੂ ਕਰਨ, ਪਰ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਜਿੰਨਾ ਇਹ 6.5-7 ਸਾਲ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਨੇ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਮੁੱਖ ਮੰਤਰੀ ਦਰਵੇਸ਼ ਸਿਆਸਤਦਾਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪਣੇ ਪਿੰਡੇ ਤੇ ਸੰਤਾਪ ਹੰਡਾਇਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲੋਂ ਸਿੱਖ ਕੌਮ ਵਾਸਤੇ ਕੋਈ ਉੱਪਰ ਚੀਜ਼ ਨਹੀਂ ਹੈਗੀ ਹੈ, ਤੇ ਉਹ ਦੋਸ਼ ਉਹਨਾਂ ਗੁਰਸਿੱਖਾਂ ਤੇ ਲੱਗ ਜਾਣਾ ਜਿਹੜੇ 24 ਘੰਟੇ ਗੁਰੂ ਤੋਂ ਡਰਨ ਵਾਲੇ ਨੇ, ਤੇ ਫਿਰ ਉਹਨਾਂ ਲੋਕਾਂ ਦੇ ਉੱਤੇ ਕੀ ਬੀਤਦੀ ਹੈ ਉਹ ਹੀ ਜਾਣਦੇ ਨੇ। ਕਿੰਨਾ ਅਕਾਲੀ ਦਲ ਦੇ ਵਰਕਰਾਂ ਨੇ ਇਸ ਸਮੇਂ ਦੇ ਵਿੱਚ ਸੰਤਾਪ ਹੰਡਾਇਆ, ਕਿਵੇਂ ਝੂਠੇ ਲੋਕਾਂ ਦੇ ਤਾਣੇ ਮਿਹਣੇ ਝੱਲੇ ਨੇ, ਕਿਵੇਂ ਝੂਠੇ ਲੋਕਾਂ ਦੇ ਇੱਕ ਦੂਜੇ ਨੂੰ ਤੂਹਤਾਂ ਲੱਗਦੀਆਂ ਜਰੀਆਂ ਨੇ, ਚੁੱਪ ਕਰਕੇ ਸਹੀਆਂ ਨੇ, ਸਮੇਂ ਨੂੰ ਵੇਟ ਕੀਤੀ ਹੈ ਕਿ ਸਮਾਂ ਆਏਗਾ ਜ਼ਰੂਰ ਜਿੱਤ ਸੱਚ ਦੀ ਹੋਏਗੀ। ਬਹੁਤ ਔਖਾ ਸਮਾਂ ਹਰਾਇਆ ਜਿਹਦੇ ਉੱਤੇ ਵੀਰਦੀ ਉਹ ਵੀ ਜਾਣਦਾ, ਬਹੁਤ ਔਖਾ ਸਮਾਂ। ਮੈਨੂੰ ਪਤਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਚਿਹਰੇ ਉੱਤੇ ਜਿਹੜੀਆਂ ਪਹਿਲਾਂ ਲਾਲੀਆਂ ਹੁੰਦੀਆਂ ਸੀ ਜਾਂ ਪਹਿਲਾਂ ਜੋ ਸਾਰੀਆਂ ਚੜ੍ਹਦੀ ਕਲਾ ਦੇ ਵਿੱਚ ਉਹਨਾਂ ਹਰ ਵੇਲੇ ਉਹ ਰਹਿੰਦੇ ਸੀ, ਇਸ ਸਮੇਂ ਦੇ ਵਿੱਚ ਉਹ ਉਦਾਸ ਰਹਿਣ ਲੱਗ ਪਏ ਸੀ ਇਸ ਗੱਲ ਤੇ, ਕਿਉਂਕਿ ਦੋਸ਼ ਬਹੁਤ ਵੱਡਾ ਤੇ ਬਹੁਤ ਝੂਠਾ ਸੀਗਾ। ਪਰ ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਮਿਹਰ ਕੀਤੀ, ਉਹਨਾਂ ਦੀਆਂ ਪੰਥ ਪ੍ਰਤੀ ਕੀਤੀਆਂ ਸੇਵਾਵਾਂ, ਉਹਨਾਂ ਦੀ ਪੰਜਾਬ ਦੇ ਪ੍ਰਤੀ ਕੀਤੀ ਲੋਕਾਂ ਦੀ ਸੇਵਾ, ਸੱਚ ਸਾਹਮਣੇ ਆ ਗਿਆ। ਜਿਸ ਇਨਸਾਨ ਨੇ ਹਰ ਧਰਮ ਦਾ ਸਤਿਕਾਰ ਕੀਤਾ ਹੋਵੇ, ਜਿਸ ਧਰਮ ਨੇ ਹਰ ਬੰਦੇ ਨੂੰ ਪਿਆਰ ਕੀਤਾ ਹੋਵੇ, ਜਿਸ ਇਨਸਾਨ ਨੇ ਹਰ ਸੂਬੇ ਦੇ ਹਰ ਲੋਕਾਂ ਨੂੰ ਖੁਸ਼ਹਾਲੀ ਦਾ ਰਾਹ ਦਿਖਾਇਆ ਹੋਵੇ, ਜਿਸ ਇਨਸਾਨ ਨੇ ਹਰ ਧਰਮ ਦੀਆਂ ਯਾਦਗਾਰਾਂ ਬਣਾਈਆਂ ਹੋਣ ਇਤਿਹਾਸ ਨੂੰ ਕਾਇਮ ਰੱਖਣ ਦੀ ਖਾਤਰ, ਇਤਿਹਾਸ ਨੂੰ ਜਾਗਦਾ ਰੱਖਣ ਦੀ ਖਾਤਰ, ਨਵੀਂ ਪੀੜ੍ਹੀ ਨੂੰ ਇਤਿਹਾਸ ਦੱਸਣ ਦੀ ਖਾਤਰ, ਚਾਹੇ ਭਗਵਾਨ ਸ੍ਰੀ ਵਾਲਮੀਕਿ ਜੀ ਦਾ ਰਾਮ ਤੀਰਥ ਮੰਦਰ ਸੀ, ਚਾਹੇ ਦੁਰਗਿਆਨਾ ਮੰਦਰ ਸੀ, ਚਾਹੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਰ ਬਣ ਰਿਹਾ ਜਿਹੜਾ ਉਹ ਸੀ, ਚਾਹੇ ਦੁਰਗਿਆਨ ਹਰਿਮੰਦਰ ਸਾਹਿਬ ਦਾ ਗਲਿਆਰਾ ਸੀ ਸਾਰਾ, ਚਾਹੇ ਯਾਦਗਾਰ ਸੀ ਚੱਪੜਚਿੜੀ ਦੇ ਬਾਬਾ ਬੰਦਰ ਸਿੰਘ ਬਹਾਦਰ ਜੀ ਦੀ ਯਾਦਗਾਰ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਜੰਗੇ ਆਜ਼ਾਦੀ ਫੌਜੀ ਸ਼ਹੀਦਾਂ ਦੀ ਯਾਦਗਾਰ, ਕਰਤਾਰਪੁਰ ਸਾਹਿਬ, ਅੰਮ੍ਰਿਤਸਰ ਸਾਹਿਬ, ਕੀ ਗੱਲਾਂ ਦੱਸੀਏ, ਇੰਨੀਆਂ ਵੱਡੀਆਂ ਗੱਲਾਂ ਕੀਤੀਆਂ ਹੁਣ ਜਿਨ੍ਹਾਂ ਨੇ ਪੁਰਾਣੇ ਇਤਿਹਾਸ ਨੂੰ ਕਾਇਮ ਰੱਖਣ ਦੀ ਖਾਤਰ, ਪੁਰਾਣਾ ਇਤਿਹਾਸ ਨਵੀਂ ਪੀੜ੍ਹੀ ਨੂੰ ਦੱਸਣ ਦੀ ਖਾਤਰ, ਉਹੋ ਜਿਹੇ ਬੰਦਿਆਂ ਤੇ ਜੇ ਇੰਨੇ ਘਟੀਆ ਦੋਸ਼ ਇਹ ਲੋਕ ਲਾ ਦੇਣ,
ਜਿਨ੍ਹਾਂ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ, ਜਿਨ੍ਹਾਂ ਦਾ ਕੋਈ ਦੀਨ ਮਜ਼ਹਬ ਹੈ ਨਹੀਂ, ਮੈਂ ਤੇ ਇਕੱਲੇ ਇਕੱਲੇ ਨੂੰ ਜਾਣਦੇ ਹਾਂ ਕਿ ਕਿਵੇਂ ਇਹ ਬਕਾਊ ਲੋਕ ਨੇ ਇਹਨਾਂ ਧੂੰਆਂ ਧਾਰ ਪ੍ਰਚਾਰ ਕੀਤਾ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਸਾਡਾ ਹੁਣ ਸਿਰ ਝੁਕਦਾ ਕਿ ਉਹਨਾਂ ਨੇ ਖੀਰ ਜਿੱਤ ਸੱਚਾਈ ਦੀ ਹੋਈ ਹੈ, ਸੱਚ ਲੋਕਾਂ ਦੇ ਸਾਹਮਣੇ ਆਇਆ। ਅੱਜ ਅਕਾਲੀ ਵਰਕਰ ਸੁਰਖਰੂ ਹੋਏ ਨੇ ਇਸ ਗੱਲ ਦੇ ਉੱਤੋਂ, ਜਿਹੜੀ ਉਹ ਮਾਨਸਿਕ ਪੀੜਾ ਬਹੁਤ ਲੰਮੇ ਸਮੇਂ ਤੋਂ ਝੱਲ ਰਹੇ ਸਨ, ਸਾਢੇ ਛੇ ਪੌਣੇ ਸੱਤ ਸਾਲ ਤੋਂ, ਅੱਜ ਉਹਨਾਂ ਦੇ ਮਨ ਨੂੰ ਸਕੂਨ ਮਿਲਿਆ, ਸ਼ਾਂਤੀ ਮਿਲੀ ਉਹਨਾਂ ਦੇ ਮਨ ਨੂੰ। ਉਹ ਹੁਣ ਧੌਣ ਉੱਚੀ ਕਰਕੇ ਤੁਰ ਸਕਦੇ ਨੇ, ਕਹਿ ਸਕਦੇ ਨੇ ਕਿ ਹੁਣ ਤੁਹਾਡੀਆਂ ਸਰਕਾਰਾਂ ਦੇ ਵਿੱਚ ਜਿਹੜੀ ਰਿਪੋਰਟ ਆਈ ਹੈ, ਚਾਰ ਮੁੱਖ ਮੰਤਰੀ ਲੱਗ ਗਏ, ਕੇਜਰੀਵਾਲ ਜੀ ਵੀ ਇਸ ਕੰਮ ਤੇ ਲੱਗੇ, ਭਗਵੰਤ ਮਾਨ ਜੀ ਵੀ ਇਸ ਕੰਮ ਤੇ ਲੱਗੇ, ਕੈਪਟਨ ਅਮਰਿੰਦਰ ਸਿੰਘ ਜੀ ਵੀ ਇਸ ਕੰਮ ਤੇ ਲੱਗੇ, ਚੰਨੀ ਜੀ ਵੀ ਇਸ ਕੰਮ ਤੇ ਲੱਗੇ, ਚਾਰ ਮੁੱਖ ਮੰਤਰੀ ਲੱਗੇ ਰਹੇ, ਤੇ ਫਿਰ ਵੀ ਜਿੱਤ ਤਾਂ ਸੱਚਾਈ ਦੀ ਹੋਈ ਅਕਸਰ। ਸੋ ਅੱਜ ਅਕਾਲੀ ਦਲ ਸੁਰਖਰੂ ਹੋਇਆ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਦੀ ਮਿਹਰ ਦੇ ਸਦਕਾ, ਸੱਚੇ ਪਾਤਸ਼ਾਹ ਦੇ ਪਰਮਾਤਮਾ ਦੇ ਜਿਹੜੇ ਕਿਰਪਾ ਦੇ ਨਾਲ ਉਹਨਾਂ ਦੀ ਮਿਹਰ ਦੇ ਸਦਕਾ ਅੱਜ ਅਕਾਲੀ ਦਲ ਦਾ ਹਰ ਵਰਕਰ ਸੁਰਖਰੂ ਹੋਇਆ। ਅੱਜ ਹਰੇਕ ਵਰਕਰ ਸਕੂਨ ਮਹਿਸੂਸ ਕਰ ਰਿਹਾ ਕਿ ਜਿਹੜੀ ਸੱਚਾਈ ਦੀ ਖੀਰ ਜਿੱਤ ਹੋ ਗਈ ਹੈ, ਜੋ ਸਾਡੇ ਤੇ ਤੂਹਤਾਂ ਲਾਈਆਂ ਸਨ ਉਹ ਸਾਰੀਆਂ ਝੂਠੀਆਂ ਸਾਬਤ ਹੋਈਆਂ ਨੇ। ਸੋ ਮੈਂ ਹੋਰ ਤਾਂ ਕੁਛ ਨਹੀਂ ਕਹਿਣਾ, ਮੈਨੂੰ ਪਤਾ ਉਹਨਾਂ ਲੋਕਾਂ ਦਾ, ਉਹਨਾਂ ਦੇ ਲੋਕਾਂ ਨੇ ਤਾਂ ਕੁਛ ਨਾ ਕੁਛ ਕਰਦੇ ਹੀ ਰਹਿਣਾ, ਉਹਨਾਂ ਨੂੰ ਗੁਰੂ ਨਾਲ ਘੱਟ ਪਿਆਰ ਹੈ, ਆਪਣੀ ਹੋਮੇ ਨਾਲ, ਆਪਣੀ ਠੱਗੀ ਠੋਰੀ ਨਾਲ ਜ਼ਿਆਦਾ ਪਿਆਰ ਹੈ। ਫਿਰ ਵੀ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਉਹਨਾਂ ਲੋਕਾਂ ਨੂੰ ਹੁਣ, ਜੇ ਉਹਨਾਂ ਲੋਕਾਂ 'ਚ ਭੋਰਾ ਵੀ ਕੋਈ ਅਣਖ ਹੈਗੀ ਹੈ, ਭੋਰਾ ਵੀ ਸ਼ਰਮ ਹਜ਼ਾ ਹੈਗੀ ਹੈ, ਭੋਰਾ ਵੀ ਗੁਰੂ ਪ੍ਰਤੀ ਕੋਈ ਉਹਨਾਂ ਦੇ ਮਨ ਦੇ ਵਿੱਚ ਆਦਰ ਸਤਿਕਾਰ ਹੈਗਾ, ਤਾਂ ਉਹਨਾਂ ਨੂੰ ਬਿਨਾਂ ਦੇਰੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਮਾਫ਼ੀ ਮੰਗਣੀ ਚਾਹੀਦੀ ਹੈ ਕਿ ਸੱਚੇ ਪਾਤਸ਼ਾਹ ਅਸੀਂ ਇਹ ਸਾਰਾ ਝੂਠ ਦਾ ਡਰਾਮਾ ਰਚਦੇ ਰਹੇ, ਇਹਦੇ ਲਈ ਸਾਨੂੰ ਖੇਮਾ ਬਖਸ਼, ਤਾਂ ਕਿ ਅੱਗੇ ਨੂੰ ਸਾਨੂੰ ਸਮਰੱਥ ਵੀ ਬਖਸ਼ ਕਿ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਅੱਗੇ ਨੂੰ ਅਸੀਂ ਨਾ ਕਰੀਏ। ਮੈਨੂੰ ਆਸ ਹੈ ਕਿ ਪੰਜਾਬ ਦੀ ਜਨਤਾ, ਗੁਰੂ ਨਾਨਕ ਨਾਮ ਲੇਵਾ ਸਿੱਖ ਜਿੱਥੇ ਕਿਤੇ ਵੀ ਬੈਠਾ, ਹੁਣ ਸੱਚਾਈ ਸਾਰੀ ਸਾਹਮਣੇ ਆ ਜਾਣ ਕਰਕੇ, ਉਹ ਅਕਾਲੀ ਦਲ ਜੋ ਕਹਿੰਦਾ ਸੀ, ਅਕਾਲੀ ਦਲ ਨੇ ਕਦੇ ਝੂਠ ਨਹੀਂ ਬੋਲਿਆ, ਅਕਾਲੀ ਦਲ ਹਮੇਸ਼ਾ ਸੱਚ ਕਹਿੰਦਾ, ਅਕਾਲੀ ਦਲ ਤੋਂ ਜੇ ਕਿਤੇ ਗਲਤੀਆਂ ਵੀ ਹੋਈਆਂ ਤਾਂ ਉਹ ਮੰਨ ਲੈਂਦਾ। ਸੋ ਅੱਜ ਸਾਰੀ ਦੁਨੀਆਂ ਦੀ ਸਾਹਮਣੇ ਇਹ ਗੱਲ ਆ ਗਈ ਹੈ, ਅੱਜ ਬਹੁਤ ਹੀ ਗੁਰੂ ਦੀ ਮਿਹਰ ਸਦਕਾ ਅਕਾਲੀ ਦਲ ਇਸ ਬਹੁਤ ਵੱਡੇ ਇਮਤਿਹਾਨ ਦੇ ਵਿੱਚੋਂ ਸੁਰਖਰੂ ਹੋ ਕੇ ਨਿਕਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।